ਕਹਿੰਦੇ ਇੱਕ ਵਾਰੀ ਨਾ ਪੁਰਾਣੇ ਸਮੇਂ ਦੀ ਗੱਲ ਹੈ 18ਵੀਂ ਸਦੀ ਦੀ, ਤੇ ਸਿੰਘ ਕਿਤੇ ਨਾ ਜੰਗਲ 'ਚ ਲੇਟੇ ਹੋਏ ਸੀ। ਅਸਲੀ ਜਿਹੜਾ ਤਰੀਕਾ ਹੈ ਨਾ ਜ਼ਿੰਦਗੀ ਜਿਉਣ ਦਾ, ਉਹ ਤੇ ਇਹ ਹੈ ਵੀ ਸੁੱਖਾਂ ਨੂੰ ਵੀ ਜਰਨਾ ਚਾਹੀਦਾ। ਤੇ ਜੇ ਤੁਸੀਂ ਕਦੇ ਆਪਣੀ ਜ਼ਿੰਦਗੀ 'ਚ ਵਰਤਣ ਲੱਗ ਪਏ, ਫਿਰ ਤੇ ਜੀਵਨ ਹੀ ਬਦਲ ਜਾਣਾ। ਫਿਰ ਤੇ ਛੋਟੇ ਛੋਟੇ ਦੁੱਖ ਡਰਾ ਹੀ ਨਹੀਂ ਸਕਣਗੇ, ਛੋਟੀਆਂ ਛੋਟੀਆਂ ਮੁਸ਼ਕਲਾਂ ਫਿਰ ਕੁਝ ਵਿਗਾੜ ਹੀ ਨਹੀਂ ਸਕਣਗੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ ਪੜ੍ਹੋ ਤੁਸੀਂ, ਸਾਰਾ ਜੀਵਨ ਸੰਘਰਸ਼ਮਈ। ਫਿਰ ਉਹਨਾਂ ਦੀ ਅਸੀਂ ਬਾਣੀ ਵੀ ਪੜ੍ਹਦੇ ਹਾਂ, ਬੜਾ ਪਿਆਰਾ ਸ਼ਬਦ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਂ ਕੈ, ਕੰਚਨ ਮਾਟੀ ਮਾਨੈ। ਤੁਸੀਂ ਨਾ ਇਹ ਸ਼ਬਦ ਬੜੀ ਵਾਰੀ ਸੁਣਿਆ ਹੋਣਾ ਹੈ ਬਈ ਜਿਹੜਾ ਬੰਦਾ ਦੁੱਖ ਨੂੰ ਦੁੱਖ ਨਹੀਂ ਮੰਨਦਾ, ਸੁੱਖ ਨੂੰ ਸੁੱਖ ਨਹੀਂ ਮੰਨਦਾ, ਜਿਹਦੀ ਅਵਸਥਾ ਇੰਨੀ ਉੱਚੀ ਹੋ ਗਈ ਹੈ, ਸੁੱਖ ਆ ਜਾਣ ਤੇ ਹੰਕਾਰ ਨਹੀਂ ਕਰਦਾ, ਦੁੱਖ ਆ ਜਾਣ ਤੇ ਉਹ ਅੰਦਰੋਂ ਡਿੱਗਦਾ ਨਹੀਂ, ਡੋਲਦਾ ਨਹੀਂ। ਅਸਲ ਵਿੱਚ ਉਹ ਮਨੁੱਖ ਪਰਮ ਪਦਵੀ ਪ੍ਰਾਪਤ ਕਰ ਲੈਂਦਾ ਹੈ, ਜਿਹਦੇ ਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮਾਨੈ। ਉਹ ਤੇ ਸੋਨੇ ਨੂੰ ਵੀ ਮਿੱਟੀ ਸਮਝਦਾ ਹੈ। ਜਿਹੜਾ ਬੰਦਾ ਸੋਨੇ ਨੂੰ ਵੀ ਮਿੱਟੀ ਸਮਝਦਾ ਹੈ, ਉਹ ਹੰਕਾਰ ਕਰੇਗਾ ਸੋਨੇ ਦਾ, ਉਹ ਹੰਕਾਰ ਕਰੇਗਾ ਜ਼ਮੀਨ ਜਾਇਦਾਦ ਦਾ, ਉਹ ਹੰਕਾਰ ਕਰੇਗਾ ਆਪਣੇ ਘਰ ਦਾ, ਆਪਣੀ ਪਦਵੀ ਦਾ, ਉਹ ਕਦੇ ਵੀ ਹੰਕਾਰ ਨਹੀਂ ਕਰੇਗਾ। ਔਰ ਜਿਹੜਾ ਬੰਦਾ ਸੁੱਖਾਂ 'ਚ ਬਹੁਤ ਜ਼ਿਆਦਾ ਉਛਲਦਾ ਨਾ, ਜਦੋਂ ਦੁੱਖ ਆਉਂਦੇ ਨੇ ਉਹ ਚੀਕਾਂ ਵੀ ਓਨੀਆਂ ਜ਼ਿਆਦਾ ਮਾਰਦਾ। ਇਹ ਵੀ ਗੱਲ ਯਾਦ ਰੱਖਿਓ। ਜਿਹੜਾ ਬੰਦਾ ਆਪਣੇ ਛੋਟੇ ਛੋਟੇ ਸੁੱਖ ਦੁਨੀਆ ਨੂੰ ਉਛਲ ਉਛਲ ਕੇ ਵਿਖਾਏਗਾ, ਵੱਡੇ ਕਰ ਕਰਕੇ ਵਿਖਾਏਗਾ, ਜਿੱਦਣ ਦੁੱਖ ਆਉਣਗੇ ਨਾ ਉਹਦੇ ਕੋਲੋਂ ਜਰੇ ਵੀ ਨਹੀਂ ਜਾਣੇ, ਉਹ ਦੁਖੀ ਵੀ ਓਨਾ ਜ਼ਿਆਦਾ ਹੋਏਗਾ। ਜਿਹੜਾ ਬੰਦਾ ਸੁੱਖਾਂ ਦੇ ਵਿੱਚ ਸ਼ਾਂਤ ਰਹਿੰਦਾ, ਵੈਸੇ ਅਸਲੀ ਜਿਹੜਾ ਤਰੀਕਾ ਹੈ ਨਾ ਜ਼ਿੰਦਗੀ ਜਿਉਣ ਦਾ, ਉਹ ਤੇ ਇਹ ਹੈ ਵੀ ਸੁੱਖਾਂ ਨੂੰ ਵੀ ਜਰਨਾ ਚਾਹੀਦਾ। ਅਸੀਂ ਇਕੱਲੀ ਗੱਲ ਕਰਦੇ ਹਾਂ ਵੀ ਦੁੱਖਾਂ ਨੂੰ ਜਰਨਾ ਚਾਹੀਦਾ ਹੈ। ਦੁੱਖ ਤੇ ਜਰਨੇ ਹੀ ਪੈਣੇ ਨੇ, ਭਾਵੇਂ ਹੱਸ ਕੇ ਜਰੋ ਤੇ ਭਾਵੇਂ ਰੋ ਕੇ ਜਰੋ। ਵੱਡੀ ਗੱਲ ਤੇ ਹੁੰਦੀ ਆ ਸੁੱਖਾਂ ਨੂੰ ਜਰਨਾ। ਸੁੱਖਾਂ ਨੂੰ ਕੋਈ ਵਿਰਲਾ ਹੀ ਜਰ ਪਾਉਂਦਾ, ਨਹੀਂ ਤੇ ਜ਼ਿਆਦਾਤਰ ਦੇ ਅੰਦਰ ਤੇ ਹੰਕਾਰ ਆ ਜਾਂਦਾ। ਇਸ ਕਰਕੇ ਜਦੋਂ ਸੁੱਖ ਹੁੰਦੇ ਨੇ ਅਸੀਂ ਹੰਕਾਰ ਕਰਨ ਲੱਗ ਪੈਂਦੇ ਹਾਂ, ਤੇ ਜਦੋਂ ਦੁੱਖ ਆਉਂਦੇ ਨੇ ਉਦੋਂ ਅਸੀਂ ਬਹੁਤ ਜ਼ਿਆਦਾ ਦੁਖੀ ਹੋ ਜਾਂਦੇ ਹਾਂ। ਛੋਟੇ ਛੋਟੇ ਸੁੱਖ ਦੁੱਖ ਸਾਨੂੰ ਡਰਾ ਦਿੰਦੇ ਨੇ। ਆਓ ਜਰਾ ਇੱਕ ਵਾਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆ ਪੰਕਤੀ ਨੂੰ ਨਾਲ ਮਿਲ ਕੇ ਸਾਰੇ ਜਣੇ ਗਾਇਨ ਕਰਿਓ। ਦੁੱਖ ਮੈਂ ਦੁੱਖ ਨਹੀਂ ਮਾਨੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਦੁੱਖ ਮੈਂ ਦੁੱਖ ਨਹੀਂ ਮਾਨੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਦੁੱਖ ਮੈਂ ਦੁੱਖ ਮੈਂ ਦੁੱਖ ਨਹੀਂ ਮਾਨੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਦੁੱਖ ਮੈਂ ਦੁੱਖ ਨਹੀਂ ਮਾਨੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਦੁੱਖ ਮੈਂ ਆਓ ਥੋੜਾ ਜਿਹਾ ਨਾ ਆਪਣੇ ਇਤਿਹਾਸ ਵਿੱਚੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। 18ਵੀਂ ਸਦੀ ਦਾ ਜਿਹੜਾ ਸਿੱਖ ਇਤਿਹਾਸ ਹੈ ਨਾ, ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਹੈ। ਵੱਡੀਆਂ ਵੱਡੀਆਂ ਮੁਸ਼ਕਲਾਂ ਸਿੰਘਾਂ ਦੇ ਜੀਵਨ 'ਚ ਆਈਆਂ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਸ਼ਹੀਦ ਹੋ ਜਾਂਦੇ ਨੇ, ਜਿਹੜਾ ਉਸ ਤੋਂ ਬਾਅਦ ਦਾ ਸਮਾਂ ਨਾ, ਉਹ ਬਹੁਤ ਜ਼ਿਆਦਾ ਦੁੱਖਾਂ ਨਾਲ ਭਰਿਆ ਹੋਇਆ। ਸਿੰਘਾਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਗੁਜ਼ਾਰਾ ਕੀਤਾ। ਦੂਰ ਰਾਜਸਥਾਨ ਦੇ ਰੇਤਲੇ ਟਿੱਬਿਆਂ ਵੱਲ ਚਲੇ ਗਏ, ਪਹਾੜਾਂ 'ਚ ਚਲੇ ਗਏ, ਕਿਉਂਕਿ ਜਿਹੜੀ ਮੁਗਲ ਹਕੂਮਤ ਸੀ ਉਹਨਾਂ ਨੇ 80-80, 100-100 ਰੁਪਏ ਤੱਕ ਉਹਨਾਂ ਸਮਿਆਂ 'ਚ ਇੱਕ ਇੱਕ ਸਿੱਖ ਦੇ ਸਿਰ ਦਾ ਮੁੱਲ ਰੱਖ ਦਿੱਤਾ। ਪਰ ਜਿਹੜੇ ਉਸ ਟਾਈਮ ਦੇ ਸਿੰਘ ਸੀ ਨਾ, ਉਹ ਇੰਨੀ ਚੜ੍ਹਦੀ ਕਲਾ ਵਾਲੇ, ਇੰਨੇ ਉੱਚੇ ਇਰਾਦਿਆਂ ਵਾਲੇ, ਉਹਨਾਂ ਨੇ ਕੀ ਕੀਤਾ ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਜਿਹੜੇ ਦੁੱਖ ਸਨ, ਜਿਹੜੀਆਂ ਮੁਸ਼ਕਲਾਂ ਸਨ, ਉਹਨਾਂ ਦਾ ਨਾਮ ਹੀ ਬਦਲ ਦਿੱਤਾ, ਨਾਮ ਹੀ ਚੇਂਜ ਕਰਤਾ।
ਨਾਮ ਕਿਵੇਂ ਬਦਲਿਆ? ਕੁਝ ਸ਼ਬਦ ਨਾ ਅਸੀਂ ਹਾਲੇ ਵੀ ਆਪਣੀ ਬੋਲੀ 'ਚ ਵਰਤਦੇ ਹਾਂ। ਮੰਨ ਲਓ ਜੇ ਕੋਲ ਕੁਝ ਖਾਣ ਲਈ ਨਹੀਂ, ਭੁੱਜੇ ਛੋਲੇ ਨੇ ਕੇਵਲ ਖਾਣ ਲਈ, ਕੋਲ ਪ੍ਰਸ਼ਾਦਾ ਨਹੀਂ ਹੈਗਾ, ਕੋਈ ਹੋਰ ਪਦਾਰਥ ਨਹੀਂ, ਭੁੱਜੇ ਛੋਲੇ ਨੇ, ਵੀ ਮੰਨ ਲਓ 2 ਮੁੱਠੀਆਂ ਭੁੱਜੇ ਛੋਲੇ ਖਾ ਲਏ, ਉੱਤੋਂ 1 ਗਲਾਸ ਪਾਣੀ ਪੀ ਲਿਆ, ਚਲੋ ਜੀ ਅੱਜ ਦਾ ਲੰਗਰ ਪ੍ਰਸ਼ਾਦਾ ਹੋ ਗਿਆ। ਇਸ ਤਰ੍ਹਾਂ ਉਸ ਟਾਈਮ ਦੇ ਸਿੰਘ ਜਿਹੜੇ ਆ ਉਹ ਆਪਣੇ ਦਿਨ ਲੰਘਾਉਂਦੇ ਰਹੇ। ਉਹਨਾਂ ਨੇ ਭੁੱਜੇ ਛੋਲਿਆਂ ਨੂੰ ਭੁੱਜੇ ਛੋਲੇ ਨਹੀਂ ਆਖਿਆ, ਨਾਮ ਹੀ ਬਦਲਤਾ। ਕੀ ਨਾਮ ਬਦਲਿਆ? ਭੁੱਜੇ ਛੋਲਿਆਂ ਨੂੰ ਬਦਾਮ ਕਹਿਣ ਲੱਗ ਪਏ। ਜੇ ਕੋਈ ਸਿੰਘ ਭੁੱਜੇ ਛੋਲੇ ਖਾ ਰਿਹਾ, ਕਿਸੇ ਪੁੱਛਿਆ ਵੀ ਕੀ ਖਾ ਰਿਹਾ ਹੈ, ਇਹ ਨਹੀਂ ਆਖਿਆ ਵੀ ਮੈਂ ਬੜਾ ਦੁਖੀ ਹਾਂ ਜੀ, ਖਾਣ ਲਈ ਕੁਝ ਹੈ ਨਹੀਂ, ਤੇ ਰੋ ਕੇ ਵਿਖਾਤਾ ਹੋਵੇ ਵੀ ਆਹ ਹੀ ਬਸ ਆ ਵੇਖ 2 ਮੁੱਠੀਆਂ ਭੁੱਜੇ ਛੋਲੇ ਆ ਮੇਰੇ ਕੋਲ। ਨਹੀਂ, ਕਹਿਣ ਲੱਗਾ ਬਦਾਮ ਛਕ ਰਿਆਂ। ਦੁੱਧ ਦੇ ਗਲਾਸ ਨੂੰ, ਦੁੱਧ ਦੇ ਬਾਟੇ ਨੂੰ ਸਮੁੰਦਰ ਕਹਿਤਾ। ਜੇ ਕਿਸੇ ਸਿੰਘ ਦੀ ਬਾਂਹ ਕੱਟੀ ਗਈ ਜੰਗ 'ਚ, ਤੇ ਅੱਜ ਅਸੀਂ ਕੀ ਕਹਿੰਦੇ ਆ ਜੀ? ਮੰਨ ਲਓ ਕਿਸੇ ਬੰਦੇ ਦੀ ਮੰਨ ਲਓ ਇੱਕ ਬਾਂਹ ਕੰਮ ਨਾ ਕਰਦੀ ਹੋਏ, ਉਹਦੇ ਮੂੰਹ ਤੇ ਤਾਂ ਗੱਲ ਛੱਡੋ, ਚਲੋ ਮੂੰਹ ਤੇ ਕੋਈ ਨਹੀਂ ਕਹਿੰਦਾ ਸਾਹਮਣੇ, ਤੇ ਬਾਅਦ ਵਿੱਚ ਤੇ ਲੋਕ ਕੋਈ ਉਹਨੂੰ ਟੁੰਡਾ ਕਹੇਗਾ, ਕੋਈ ਪਿੰਗਲਾ ਕਹੇਗਾ, ਕੋਈ ਕੁਝ ਕਹੇਗਾ, ਕੋਈ ਕੁਝ ਕਹੇਗਾ। ਮੰਨ ਲਓ ਜਿਹੜੇ ਸ਼ਬਦ ਨੇ ਨਾ, ਉਹਦਾ ਮਨੋਬਲ ਹੋਰ ਡੇਗਣਗੇ ਵੀ ਤੂੰ ਦੂਜਿਆਂ ਨਾਲੋਂ ਘੱਟ ਹੈ, ਤੂੰ ਸਰੀਰ ਕਰਕੇ ਅਧੂਰਾ ਹੈ। ਇਹ ਸ਼ਬਦ ਇਸ ਕਰਕੇ ਵਰਤੇ ਜਾਂਦੇ ਨੇ ਨਾ, ਮਤਲਬ ਉਹਦਾ ਮਨੋਬਲ, ਜਿਹੜੀ ਅੱਜ ਦਾ ਸਮਾਜ ਹੈ, ਅੱਜ ਦੀ ਦੁਨੀਆ ਹੈ, ਉਹ ਜੇ ਕੋਈ ਬੰਦਾ ਡਿੱਗਿਆ ਹੈ, ਉਹ ਕੋਈ ਕਮਜ਼ੋਰ ਹੈ, ਸਰੀਰ ਕਰਕੇ ਅਧੂਰਾ ਹੈ, ਉਹਦੇ ਲਈ ਐਵੇਂ ਦੇ ਸ਼ਬਦ ਵਰਤਦੇ ਆ ਵੀ ਉਹਨੂੰ ਹੋਰ ਡੇਗਦੇ ਆ ਉਹਦਾ ਮਨੋਬਲ। ਪਰ ਸਿੰਘਾਂ ਨੇ ਕੀ ਕੀਤਾ? ਕਹਿਣ ਲੱਗੇ ਜੇ ਕਿਸੇ ਦੀ ਬਾਂਹ ਕੱਟੀ ਗਈ ਹੈ, ਉਹਨੂੰ ਕੋਈ ਟੁੰਡਾ ਨਹੀਂ ਕਹੇਗਾ, ਉਹਨੂੰ ਕੋਈ ਇੱਕ ਬਾਂਹ ਵਾਲਾ ਨਹੀਂ ਕਹੇਗਾ, ਉਹਨੂੰ ਕੀ ਕਹਿਣਗੇ ਜੀ ਸਾਰੇ? ਇਹ ਲੱਖ ਬਾਹਾਂ ਵਾਲਾ ਸਿੰਘ ਹੈ। ਮਤਲਬ ਉਹਦਾ ਨਾਮ ਹੀ ਬਦਲਤਾ, ਉਹਦਾ ਨਾਮ ਲੱਖ ਬਾਹਾਂ ਵਾਲਾ ਰੱਖਤਾ। ਹੁਣ ਜਿਹਦਾ ਨਾਮ ਹੀ ਲੱਖ ਬਾਹਾਂ ਵਾਲਾ ਹੈ, ਉਹ ਜਦੋਂ ਜੰਗ ਲੜਨ ਜਾਂਦੇ ਹੋਣੇ ਨੇ, ਉਹ ਤੇ ਸਾਰਿਆਂ ਤੋਂ ਅੱਗੇ ਹੋ ਕੇ ਲੜਦਾ ਹੋਣਾ ਵੀ ਮੈਂ ਤੇ ਇਹਨਾਂ ਨਾਲੋਂ ਜ਼ਿਆਦਾ ਤਾਕਤਵਰ ਹਾਂ, ਕਿਉਂਕਿ ਇਹ ਤੇ 2-2 ਬਾਹਾਂ ਵਾਲੇ ਨੇ ਤੇ ਮੇਰਾ ਨਾਮ ਹੀ ਲੱਖ ਬਾਹਾਂ ਵਾਲਾ ਸਿੰਘ ਹੈ। ਹੁਣ ਸ਼ਬਦਾਂ ਨੇ ਉਹਦਾ ਮਨੋਬਲ ਕਿਵੇਂ ਉੱਤੇ ਚੁੱਕ ਦਿੱਤਾ। ਅੱਜ ਕੀ ਕਰਦੇ ਹਾਂ ਅਸੀਂ? ਅੱਜ ਕੋਈ ਬੰਦਾ ਜੇ ਕਿਸੇ ਪੱਖੋਂ ਹੀ ਕਮਜ਼ੋਰ ਹੈ, ਅਸੀਂ ਐਡੇ ਮਾੜੇ ਸ਼ਬਦ ਵਰਤਦੇ ਹਾਂ, ਐਡੀਆਂ ਨੈਗੇਟਿਵ ਗੱਲਾਂ, ਕਿਉਂਕਿ ਸਾਡੇ ਸ਼ਬਦਾਂ 'ਚ ਵੀ ਨੈਗੇਟਿਵਿਟੀ ਹੈ, ਉਹਦਾ ਮਨੋਬਲ ਹੋਰ ਡੇਗਦੇ ਆ। ਤੇ ਪਿੱਛੇ ਬੜਾ ਵੱਡਾ ਮਨੋਵਿਗਿਆਨ ਹੈ। ਤੇ ਹੁਣ ਜੇ ਉਹਨੂੰ ਸਾਰੇ ਸਿੰਘ ਕਹਿੰਦੇ ਵੀ ਤੂੰ ਤੇ ਟੁੰਡਾ ਹੈ, ਤੇਰੀ ਇੱਕ ਬਾਂਹ ਕੰਮ ਨਹੀਂ ਕਰਦੀ, ਰਹਿਣ ਦੇ, ਤੂੰ ਕਿੱਥੇ ਜੰਗ ਲੜਨ ਜਾਏਗਾ? ਤੇ ਉਹਨੇ ਆਪ ਹੀ ਕਹਿਣਾ ਸੀ ਵਿਚਾਰੇ ਨੇ ਵੀ ਮੈਂ ਤੇ ਕਮਜ਼ੋਰ ਹਾਂ, ਮੈਂ ਤੇ ਇੱਥੇ ਹੀ ਰਵਾਂਗਾ, ਮੈਂ ਤੇ ਆਪਣੇ ਘਰ ਹੀ ਰਵਾਂਗਾ ਜਾਂ ਡੇਰੇ ਰਵਾਂਗਾ, ਤੁਸੀਂ ਜਾਓ ਜੰਗ ਲੜਨ ਵਾਸਤੇ। ਪਰ ਉਹਦਾ ਨਾਮ ਹੀ ਐਡਾ ਤਕੜਾ ਰੱਖਤਾ। ਹੁਣ ਜੇ ਕਿਸੇ ਨੂੰ ਕੰਨਾਂ ਤੋਂ ਸੁਣਿਆ ਨਹੀਂ ਜਾਂਦਾ, ਉਹਨੂੰ ਬੋਲਾ ਨਹੀਂ ਕਿਹਾ। ਅਸੀਂ ਕੀ ਕਹਿੰਦੇ ਆ ਜੀ? ਮੰਨ ਲਓ ਕਿਸੇ ਨੂੰ ਨਾ ਸੁਣਿਆ ਜਾਂਦਾ ਹੋਵੇ ਤੇ ਅਸੀਂ ਕੀ ਕਹਿੰਦੇ ਆ? ਅਸੀਂ ਇਸ ਤਰ੍ਹਾਂ ਦੇ ਸ਼ਬਦ ਵਰਤਦੇ ਹਾਂ ਵੀ ਇਹ ਬੰਦਾ ਬੋਲਾ, ਇਹ ਸੁਣ ਨਹੀਂ ਸਕਦਾ। ਉਹਨਾਂ ਨੇ ਉਹਦਾ ਨਾਮ ਕੀ ਰੱਖਿਆ? ਗੁਪਤਾ। ਇਹ ਗੁਪਤ ਹੈ ਸਿੰਘ, ਉਹਨੂੰ ਬੋਲਾ ਨਹੀਂ ਕਿਹਾ, ਕਹਿੰਦੇ ਗੁਪਤ ਹੋ ਗਿਆ। ਉਹਦਾ ਵੀ ਨਾਮ ਵੱਡਾ ਕਰਤਾ। ਜੇ ਕਿਸੇ ਦੀ ਇੱਕ ਲੱਤ ਕੰਮ ਨਹੀਂ ਕਰਦੀ, ਉਹਦੇ ਲਈ ਵੀ ਅੱਜ ਵਾਲਾ ਸ਼ਬਦ ਨਹੀਂ ਵਰਤਿਆ, ਉਹਦੇ ਲਈ ਵੀ ਬੁੱਧ ਅਵਤਾਰ ਵੱਡੇ ਨਾਮ ਵਰਤੇ। ਨਾਮਾਂ ਦੇ ਵਿੱਚ ਵੀ ਬੜਾ ਵੱਡਾ ਮਨੋਵਿਗਿਆਨ ਛਿਪਿਆ ਹੋਇਆ ਹੈ। ਜੇ ਕੋਈ ਝਾੜੂ ਲਾਉਂਦਾ ਹੈ, ਇਹ ਸਾਰੇ ਸਿੰਘ ਨਾ ਸਾਡੇ 18ਵੀਂ ਸਦੀ ਦੇ ਜਿਹੜੇ ਸਿੰਘ ਸੀਗੇ ਉਹ ਸ਼ਬਦ ਵਰਤਦੇ ਹੁੰਦੇ ਸੀ। ਇਹਨਾਂ ਚੋਂ ਕੁਝ ਜਿਹੜੇ ਸ਼ਬਦ ਨੇ ਉਹ ਨਿਹੰਗ ਸਿੰਘਾਂ ਦੀ ਬੋਲੀ ਵਿੱਚ ਅੱਜ ਵੀ ਵਰਤੇ ਜਾਂਦੇ ਨੇ, ਪਰ ਅਸੀਂ ਵਰਤਨੇ ਛੱਡਤੇ, ਅਸੀਂ ਇਹ ਯੂਜ਼ ਕਰਨੇ ਹੀ ਛੱਡਤੇ। ਜੇ ਕੋਈ ਸਿੰਘ ਝਾੜੂ ਲਾਉਂਦਾ ਹੈ ਤੇ ਉਹਨੂੰ ਉਹਨਾਂ ਨੇ ਕੋਈ ਛੋਟਾ ਸ਼ਬਦ ਨਹੀਂ ਕਿਹਾ ਵੀ ਇਹ ਝਾੜੂ ਲਾਉਣ ਵਾਲਾ ਹੈ, ਜਾਂ ਕੋਈ ਇਸ ਤਰ੍ਹਾਂ ਦਾ ਛੋਟਾ ਸ਼ਬਦ ਵਰਤਿਆ ਹੋਵੇ, ਨਹੀਂ, ਉਹਨੂੰ ਕਹਿਣ ਲੱਗੇ ਇਹ ਸੂਬੇਦਾਰ ਹੈ। ਸਿੰਘਾਂ ਦੇ ਡੇਰਿਆਂ 'ਚ ਝਾੜੂ ਲਾਉਣ ਵਾਲੇ ਦਾ ਨਾਮ ਵੀ ਕਿੱਡਾ ਉੱਚਾ ਕਰਤਾ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਕਾਇਮ ਹੋਇਆ ਨਾ, ਉਹਦੇ ਪਿੱਛੇ 18ਵੀਂ ਸਦੀ ਦੇ ਸਿੰਘਾਂ ਦੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਸਨ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਪਿੱਛੇ ਆ ਜਿਹੜੇ ਤੁਸੀਂ ਸ਼ਬਦ ਸੁਣੇ ਨੇ ਨਾ, ਤਾਕਤਵਰ ਸ਼ਬਦ, ਇਹਨਾਂ ਸ਼ਬਦਾਂ ਦਾ ਬੜਾ ਵੱਡਾ ਯੋਗਦਾਨ ਸੀ। ਅੱਜ ਜਿਹੜੀ ਸਾਡੀ ਮਾਨਸਿਕ ਸਥਿਤੀ ਹੈ ਨਾ, ਅਸੀਂ ਬੜੇ ਕਮਜ਼ੋਰ ਹੋ ਗਏ ਹਾਂ ਮਾਨਸਿਕ ਸਥਿਤੀ ਤੋਂ।
ਕਿਉਂਕਿ ਸਾਨੂੰ ਛੋਟੇ ਛੋਟੇ ਦੁੱਖ ਡਰਾ ਦਿੰਦੇ ਨੇ, ਛੋਟੇ ਛੋਟੇ ਦੁੱਖ ਸਾਨੂੰ ਅੰਦਰੋਂ ਹਿਲਾ ਕੇ ਰੱਖ ਦਿੰਦੇ ਨੇ, ਕਿਉਂਕਿ ਅੰਦਰੋਂ ਅਸੀਂ ਇੰਨੇ ਕਮਜ਼ੋਰ ਹੋ ਚੁੱਕੇ ਹਾਂ। ਕਮਜ਼ੋਰੀ ਦਾ ਕਾਰਨ ਇਹ ਹੈ ਕਿਉਂਕਿ ਇੱਕ ਸਾਡਾ ਆਪਣੇ ਗੁਰੂ ਤੇ ਵਿਸ਼ਵਾਸ ਨਹੀਂ ਰਿਹਾ, ਗੁਰਬਾਣੀ ਤੇ ਵਿਸ਼ਵਾਸ ਨਹੀਂ ਰਿਹਾ। ਜਿਹੜੇ ਪੁਰਾਤਨ ਸਿੰਘ ਸੀ ਉਹਨਾਂ ਦਾ ਗੁਰੂ ਤੇ ਵਿਸ਼ਵਾਸ ਹੀ ਬੜਾ ਤਗੜਾ ਸੀ। ਕਹਿੰਦੇ ਇੱਕ ਵਾਰੀ ਨਾ ਪੁਰਾਣੇ ਸਮੇਂ ਦੀ ਗੱਲ ਹੈ, 18ਵੀਂ ਸਦੀ ਦੀ, ਤੇ ਸਿੰਘ ਕਿਤੇ ਨਾ ਜੰਗਲ 'ਚ ਲੇਟੇ ਹੋਏ ਸੀ। ਰਾਤ ਨੂੰ ਨਾ ਬੱਦਲ ਗੱਜਣ ਲੱਗ ਪਿਆ। ਇੱਕ ਸਿੰਘ ਬਾਹਰ ਨਿਕਲਿਆ ਤੇ ਉਹਨੇ ਆਕਾਸ਼ ਵੱਲ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਸਾਰੇ ਸਿੰਘ ਖੜੇ ਹੋ ਗਏ, ਕਹਿੰਦੇ ਕੀ ਹੋਇਆ, ਵੀ ਸ਼ਾਇਦ ਕੋਈ ਦੁਸ਼ਮਣ ਤੇ ਨਹੀਂ ਆ ਪਿਆ। ਉਹ ਸਾਰੇ ਆਏ ਭੱਜੇ ਭੱਜੇ, ਉਹਨਾਂ ਪੁੱਛਿਆ ਵੀ ਫਲਾਣਾ ਸਿੰਘਾ ਕੀ ਹੋਇਆ, ਗੋਲੀਆਂ ਕਾਹਤੋਂ ਚਲਾ ਰਿਹਾ? ਕਹਿੰਦਾ ਤੁਸੀਂ ਸੁਣਿਆ ਨਹੀਂ, ਬੱਦਲ ਗੱਜ ਰਿਹਾ ਸੀ। ਤੇ ਉਹ ਸਿੰਘ ਕਹਿਣ ਲੱਗੇ ਵੀ ਬੱਦਲ ਗੱਜ ਰਿਹਾ ਸੀ ਤੇ ਤੂੰ ਗੋਲੀਆਂ ਕਾਹਤੋਂ ਚਲਾ ਰਿਹਾ? ਉਹ ਕਹਿੰਦਾ ਕੋਈ ਸਿੰਘਾਂ ਦੇ ਨੇੜੇ ਆ ਕੇ ਗੱਜੇ, ਖਾਲਸੇ ਦੇ ਨੇੜੇ ਆ ਕੇ ਕੋਈ ਲਲਕਾਰਾ ਮਾਰੇ ਤੇ ਭਾਵੇਂ ਬੱਦਲ ਵੀ ਕਿਉਂ ਨਾ ਹੋਵੇ, ਸਾਡਾ ਜਵਾਬ ਦੇਣਾ ਬਣਦਾ ਹੈ। ਅਸੀਂ ਸੁੱਤੇ ਨਹੀਂ ਰਹਾਂਗੇ, ਉਹਦਾ ਜਵਾਬ ਦਿਆਂਗੇ। ਉਸ ਟਾਈਮ ਦੇ ਸਿੰਘਾਂ ਦੀ ਜਿਹੜੀ ਮਾਨਸਿਕ ਸਥਿਤੀ ਸੀ ਨਾ, ਉਹ ਐਡੀ ਤਗੜੀ ਸੀ। ਮੰਨ ਲਓ ਪਾਟੇ ਪੁਰਾਣੇ ਕੱਪੜੇ ਸਰੀਰਾਂ ਤੇ, ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਨੇ, ਤੇ ਜਿਹੜੇ ਕੱਪੜੇ ਪਾਏ ਨੇ ਜੇਬ ਵਿੱਚ ਥੋੜੇ ਜਿਹੇ 2-4 ਮੁੱਠੀਆਂ ਭੁੱਜੇ ਛੋਲੇ ਨੇ, ਤੇ ਕੀ ਕਹਿੰਦੇ ਨੇ ਕਿ ਅਸੀਂ ਰਾਜ ਲੈਣਾ, ਰਾਜ ਅਸੀਂ ਦਾਅਵਾ ਰੱਖਦੇ ਹਾਂ ਕਿਉਂਕਿ ਧਰਤੀ ਸਾਡੀ ਹੈ। ਜਦੋਂ ਨਵਾਬੀ ਭੇਜੀ ਸੀ ਨਾ, ਜਦੋਂ ਸਰਦਾਰ ਨਵਾਬ ਕਪੂਰ ਸਿੰਘ ਜੀ ਨੂੰ ਨਵਾਬੀ ਮਿਲੀ, ਤੇ ਪਹਿਲਾਂ ਤੇ ਸਿੰਘਾਂ ਨੇ ਮਨਾ ਹੀ ਕਰਤਾ ਸੀ ਭਾਈ ਸ਼ਪੇਗ ਸਿੰਘ ਨੂੰ, ਕਹਿੰਦੇ ਅਸੀਂ ਨਵਾਬੀ ਨਹੀਂ ਲੈਣੀ ਕਿਉਂਕਿ ਰਾਜ ਸਾਡਾ ਹੈ, ਛੋਟੀਆਂ ਮੋਟੀਆਂ ਨਵਾਬੀਆਂ ਦਾ ਅਸਾਂ ਕੀ ਕਰਨਾ। ਉਦੋਂ ਦੇ ਸਿੰਘਾਂ ਦਾ ਅੱਜ ਦੇ ਸਿੰਘਾਂ ਨਾਲੋਂ ਕਿੰਨਾ ਫਰਕ ਸੀ, ਤੁਸੀਂ ਆਪ ਹੀ ਹਿਸਾਬ ਲਾ ਕੇ ਵੇਖ ਲਿਓ। ਅੱਜ ਤੇ ਅਸੀਂ ਛੋਟੀਆਂ ਛੋਟੀਆਂ ਪਦਵੀਆਂ ਪਿੱਛੇ ਭੱਜਦੇ ਹਾਂ, ਛੋਟੀਆਂ ਛੋਟੀਆਂ ਪਦਵੀਆਂ ਪਿੱਛੇ, ਜਿਹਦੇ ਮਰਜ਼ੀ ਗੋਡੀ ਹੱਥ ਲਵਾ ਲਓ, ਜਿਹਦੇ ਮਰਜ਼ੀ ਪੈਰਾਂ 'ਚ ਮੱਥਾ ਟਿਕਾ ਲਓ, ਜਿੱਥੇ ਮਰਜ਼ੀ ਲੈ ਜਾਓ, ਤੇ ਜੋ ਮਰਜ਼ੀ ਸਾਡੀ ਜ਼ਬਾਨ ਚੋਂ ਕਹਾ ਲਓ। ਉਹ ਹਾਲ ਹੈ ਸਾਡੇ ਆਗੂਆਂ ਦਾ ਅੱਜ। ਪਰ ਉਸ ਟਾਈਮ ਦੇ ਸਿੰਘ, ਨਵਾਬ ਕਪੂਰ ਸਿੰਘ ਵਰਗੇ, ਉਹ ਸਾਰੇ ਸਿੰਘ ਬੈਠੇ ਸੀ, ਉਹ ਸਲਾਹ ਬਣੀ ਵੀ ਕਿਹਨੂੰ ਦਈਏ ਨਵਾਬੀ। ਉਹ ਇੱਕ ਨੂੰ ਕਹਿਣ ਕਹਿੰਦਾ ਮੈਂ ਤੇ ਨਹੀਂ ਲੈਂਦਾ, ਫਲਾਣੇ ਨੂੰ ਦੇ ਦਿਓ। ਉਹ ਦੂਜੇ ਨੂੰ ਕਹਿਣ, ਉਹ ਕਹਿੰਦਾ ਮੈਂ ਨਹੀਂ ਲੈਂਦਾ, ਫਲਾਣੇ ਨੂੰ ਦੇ ਦਿਓ। ਕਿਹਨੂੰ ਦਈਏ ਨਵਾਬੀ, ਕਿਹਨੂੰ ਦਈਏ? ਝਗੜਾ ਪੈ ਗਿਆ। ਇਹ ਝਗੜਾ ਨਹੀਂ ਵੀ ਮੈਨੂੰ ਦੇ ਦਿਓ, ਅੱਜ ਵਾਂਗਰਾ ਨਹੀਂ ਵੀ ਮੈਂ ਹੀ ਸਾਰਾ ਕੁਝ ਸੰਭਾਲਾਂਗਾ। ਉਹ ਕਹਿਣ ਲੱਗੇ ਵੀ ਅਸੀਂ ਲੈਂਦੇ ਹੀ ਨਹੀਂ ਨਵਾਬੀ। ਉਹ ਫਿਰ ਸਲਾਹ ਬਣੀ ਵੀ ਕੋਈ ਸਿੰਘ ਉੱਥੇ ਤਬੇਲੇ 'ਚ ਸੇਵਾ ਕਰਦਾ ਹੋਣਾ, ਘੋੜਿਆਂ ਦੀ ਲਿੱਦ ਚੁੱਕਦਾ ਹੋਣਾ, ਵੇਖੋ ਕਿਹੜਾ ਸਿੰਘ ਹੈ। ਪਤਾ ਲੱਗਾ ਵੀ ਕਪੂਰ ਸਿੰਘ ਲੱਗਾ ਘੋੜਿਆਂ 'ਚ। ਬੁਲਾਇਆ ਗਿਆ ਕਪੂਰ ਸਿੰਘ ਜੀ ਨੂੰ, ਆਓ ਜੀ ਤੁਹਾਨੂੰ ਜਥੇਦਾਰ ਸਾਹਿਬ ਨੇ ਬੁਲਾਇਆ। ਤੇ ਸਰਦਾਰ ਕਪੂਰ ਸਿੰਘ ਦੇ ਮੱਥੇ ਤੇ ਤਾਜ਼ਾ ਨਾ ਕਿਰਪਾਨ ਦਾ ਫੱਟ ਲੱਗਾ ਸੀ, ਕਿਉਂਕਿ ਉਹ ਜੰਗ ਲੜ ਕੇ ਆਏ ਸੀ ਇੱਕ, ਤੇ ਉੱਥੇ ਜੰਗ 'ਚ ਲੜਦਿਆਂ ਇੱਕ ਦੁਸ਼ਮਣ ਦੀ ਕਿਰਪਾਨ ਦਾ ਫੱਟ ਜਿਹੜਾ ਉਹ ਮੱਥੇ ਤੇ ਲੱਗ ਗਿਆ। ਉਹ ਬੁਲਾਇਆ ਗਿਆ ਕਪੂਰ ਸਿੰਘ ਜੀ ਨੂੰ, ਲਿਬੜੇ ਹੋਏ ਕੱਪੜੇ, ਉਹਨਾਂ ਦੇ ਪੈਰਾਂ 'ਚ ਜੋੜਾ ਵੀ ਨਹੀਂ, ਕਿਉਂਕਿ ਤਬੇਲੇ 'ਚ ਸੇਵਾ ਕਰ ਰਹੇ ਸੀ, ਘੋੜੇ ਆਦਿਕਾਂ ਨੂੰ ਨੁਹਾ ਰਹੇ ਸੀ, ਉੱਥੇ ਲਿੱਦ ਆਦਿਕ ਚੁੱਕ ਰਹੇ ਸੀ। ਉਹ ਪੁੱਛਿਆ ਵੀ ਕਾਹਦੇ ਲਈ ਬੁਲਾਇਆ? ਜਥੇਦਾਰ ਸਾਹਿਬ ਕਹਿਣ ਲੱਗੇ ਜੀ ਨਵਾਬੀ ਦੇਣੀ ਹੈ ਤੁਹਾਨੂੰ। ਸਰਦਾਰ ਕਪੂਰ ਸਿੰਘ ਕਹਿਣ ਲੱਗੇ ਵੀ ਮੈਂ ਤੇ ਨਹੀਂ ਲੈਂਦਾ ਨਵਾਬੀ, ਕਿਉਂਕਿ ਜਿਹੜਾ ਆਨੰਦ ਮੈਨੂੰ ਘੋੜਿਆਂ ਦੇ ਤਬੇਲੇ 'ਚ ਆਉਂਦਾ, ਉਹ ਨਵਾਬੀ 'ਚ ਆਨੰਦ ਕਿੱਥੇ ਹੈ? ਮੈਂ ਨਹੀਂ ਲੈਂਦਾ ਨਵਾਬੀ। ਸਾਰੇ ਸਿੰਘ ਕਹਿਣ ਲੱਗੇ ਵੀ ਦੇਖ ਕਪੂਰ ਸਿੰਘ, ਜਥੇਦਾਰ ਸਾਹਿਬ ਵੀ ਕਹਿ ਰਹੇ ਨੇ ਨਵਾਬੀ ਤੇ ਲੈਣੀ ਪੈਣੀ ਹੈ। ਉਹ ਕਹਿਣ ਲੱਗਾ ਵੀ ਚਲੋ ਮੈਂ ਨਵਾਬੀ ਲਵਾਂਗਾ ਜ਼ਰੂਰ, ਪਰ ਕੁਝ ਸ਼ਰਤਾਂ ਨੇ ਉਹ ਤੁਹਾਨੂੰ ਮੰਨਣੀਆਂ ਪੈਣੀਆਂ ਨੇ। ਕਿਹੜੀਆਂ ਸ਼ਰਤਾਂ? ਕਹਿੰਦੇ ਜੀ ਇੱਕ ਤੇ ਮੇਰੇ ਕੋਲੋਂ ਘੋੜਿਆਂ ਵਾਲੀ ਸੇਵਾ ਨਾ ਖੋਈ ਜਾਏ, ਘੋੜਿਆਂ 'ਚ ਇਸੇ ਤਰ੍ਹਾਂ ਹੀ ਮੈਂ ਸੇਵਾ ਕਰਦਾ ਰਵਾਂਗਾ ਨਵਾਬੀ ਮਿਲਣ ਤੋਂ ਬਾਅਦ। ਦੂਜੇ ਨੰਬਰ ਤੇ ਸ਼ਰਤ ਹੈ ਕਿ ਮੈਂ ਪੱਖਾ ਝੱਲਣ ਦੀ ਸੇਵਾ ਸੰਗਤ 'ਚ ਕਰਦਾ ਹੋਵਾਂ, ਤੇ ਕੋਈ ਸਿੰਘ ਖੜਾ ਹੋ ਕੇ ਆਖੇ ਕਪੂਰ ਸਿੰਘ ਤੂੰ ਤੇ ਨਵਾਬ ਹੈ, ਤੂੰ ਬਹਿ ਜਾ, ਅਸੀਂ ਤੈਨੂੰ ਝੱਲਦੇ ਹਾਂ ਪੱਖਾ। ਕਹਿੰਦੇ ਨਹੀਂ, ਮੈਂ ਕਦੇ ਵੀ ਪ੍ਰਵਾਨ ਨਹੀਂ ਕਰਾਂਗਾ। ਤੀਜੀ ਸ਼ਰਤ ਇਹ ਹੈ ਕਿ ਜਿਹੜੀ ਨਵਾਬੀ ਦਾ ਧਨ ਜਿੰਨਾ ਆਇਆ ਉਹ ਸੇਵਾ 'ਚ ਲੱਗੇ, ਔਰ ਜਿਹੜੇ ਗੁਰੂ ਘਰਾਂ ਤੇ ਜਾਣ ਤੇ ਰੋਕ ਲੱਗੀ ਹੋਈ ਹੈ, ਜਿਵੇਂ ਨਨਕਾਣਾ ਸਾਹਿਬ, ਪੰਜਾ ਸਾਹਿਬ, ਹੋਰ ਵੀ ਬਹੁਤ ਸਾਰੇ ਗੁਰੂ ਘਰ, ਉਹ ਸਰਕਾਰ ਸਾਰੀਆਂ ਰੋਕਾਂ ਹਟਾਏ। ਸ਼ਰਤਾਂ ਮੰਨੀਆਂ ਗਈਆਂ ਤੇ ਨਵਾਬ ਕਪੂਰ ਸਿੰਘ ਜੀ ਨੇ ਨਵਾਬੀ ਪ੍ਰਵਾਨ ਕੀਤੀ। ਐਵੇਂ ਨਹੀਂ ਇਤਿਹਾਸ ਵਿੱਚ ਉਹਨਾਂ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਚਮਕਦਾ,
ਜਦੋਂ ਨਵਾਬੀ ਦੀ ਗੱਲ ਆਉਂਦੀ ਹੈ ਤੇ ਕਪੂਰ ਸਿੰਘ ਦਾ ਨਾਮ ਸਭ ਤੋਂ ਅੱਗੇ ਮੂਹਰੇ ਆਉਂਦਾ ਹੈ, ਸਭ ਤੋਂ ਉੱਚਾ ਨਾਮ ਹੈ। ਬੇਸ਼ੱਕ ਉਹ ਘੋੜਿਆਂ ਦੀ ਸੇਵਾ ਕਰਦੇ ਹੁੰਦੇ ਸੀ। ਸੋ ਸੰਗਤ ਜੀ, ਅੱਜ ਦੀ ਜਿਹੜੀ ਸਾਡੀ ਹਾਲਤ ਹੈ ਨਾ, ਸਾਡੀ ਮਾਨਸਿਕ ਜਿਹੜੀ ਹਾਲਤ ਹੈ ਨਾ, ਅੰਦਰੋਂ ਬਾਹਰੋਂ ਭਾਵੇਂ ਅਸੀਂ ਦਿਸਦੇ ਹਾਂ ਵੀ ਬੜੇ ਮਜ਼ਬੂਤ ਹਾਂ ਜੀ, ਸਾਡੇ ਕੋਲ ਬੜਾ ਕੁਝ ਹੈ, ਅੰਦਰੋਂ ਬੜੇ ਕਮਜ਼ੋਰ ਹੋ ਗਏ ਆ ਮਾਨਸਿਕ ਹਾਲਤ ਤੋਂ। ਪਰ ਪੁਰਾਤਨ ਜਿਹੜੇ ਸਾਡੇ ਸਿੰਘ ਸੀ ਉਹ ਬੜੇ ਤਗੜੇ ਸੀ ਅੰਦਰੋਂ, ਦੁੱਖਾਂ ਦੀ ਕਦੇ ਪਰਵਾਹ ਹੀ ਨਹੀਂ ਕੀਤੀ। ਜੇ ਕੋਈ ਝੋਪੜੀ 'ਚ ਵੀ ਰਹਿੰਦਾ ਨਾ, ਤੇ ਝੋਪੜੀ ਦਾ ਪਤਾ ਕੀ ਨਾਮ ਰੱਖਿਆ ਸੀ ਸਿੰਘਾਂ ਨੇ। ਮੰਨ ਲਓ ਕੋਈ ਸਿੰਘ ਟੁੱਟੀ ਝੋਪੜੀ 'ਚ ਰਹਿੰਦਾ ਹੈ, ਜਿਹਦੇ ਚੋਂ ਰਾਤ ਨੂੰ ਛੱਤ ਦਿਸਦਾ, ਸੂਰਜ ਚੰਦਰਮਾ ਦਿਸਦਾ, ਤਾਰੇ ਦਿਸਦੇ ਨੇ, ਉਹਨੂੰ ਇਹ ਨਹੀਂ ਕਿਹਾ ਵੀ ਟੁੱਟੀ ਝੋਪੜੀ 'ਚ ਰਹਿੰਦਾ, ਵੀ ਇਹ ਕੱਖਾਂ ਦੀ ਕੁੱਲੀ 'ਚ ਰਹਿੰਦਾ। ਉਹਦੇ ਬਾਰੇ ਕਹਿਣ ਲੱਗੇ ਤੇ ਸ਼ੀਸ਼ ਮਹਿਲ 'ਚ ਰਹਿੰਦਾ, ਸ਼ੀਸ਼ ਮਹਿਲ 'ਚ। ਝੋਪੜੀ ਦਾ ਨਾਮ ਸ਼ੀਸ਼ ਮਹਿਲ ਰੱਖਤਾ। ਨਿਹੰਗ ਸਿੰਘਾਂ ਦੀ ਬੋਲੀ 'ਚ ਸ਼ਬਦ ਅੱਜ ਵੀ ਵਰਤੇ ਜਾਂਦੇ ਨੇ। ਹੁਣ ਉਸ ਟਾਈਮ ਦਾ ਸਿੰਘ ਜੇ ਟੁੱਟੀ ਝੋਪੜੀ 'ਚ ਵੀ ਰਹਿੰਦਾ, ਪਰ ਉਹ ਮਹਿਸੂਸ ਕਰਦਾ ਕਿ ਮੈਂ ਸ਼ੀਸ਼ ਮਹਿਲ 'ਚ ਰਹਿਣਾ। ਤੇ ਅੱਜ ਕੀ ਹਾਲਤ ਹੈ, ਜੇ ਕੋਈ ਸ਼ੀਸ਼ ਮਹਿਲ ਦੇ ਘਰ ਵਿੱਚ ਵੀ ਰਹਿੰਦਾ ਹੋਵੇ ਤੇ ਅੰਦਰੋਂ ਅੱਜ ਇੰਨੇ ਦੁੱਖ ਪਰੇਸ਼ਾਨੀਆਂ ਚਿੰਤਾਵਾਂ ਨੇ। ਸ਼ੀਸ਼ ਮਹਿਲ 'ਚ ਰਹਿੰਦਿਆਂ ਵੀ ਕਈਆਂ ਨੂੰ ਇੰਜ ਲੱਗਦਾ ਵੀ ਜਿਵੇਂ ਟੁੱਟੀ ਝੋਪੜੀ 'ਚ ਹੀ ਰਹਿ ਰਹੇ ਆ, ਕਿਉਂਕਿ ਅੰਦਰ ਇੰਨੇ ਦੁੱਖ ਨੇ, ਪਰੇਸ਼ਾਨੀਆਂ ਨੇ। ਤੇ ਪੁਰਾਣੇ ਸਮੇਂ ਦੇ ਸਿੰਘ ਜੰਗਲਾਂ 'ਚ ਰਹਿੰਦੇ ਨੇ, ਟੁੱਟੀਆਂ ਝੋਪੜੀਆਂ 'ਚ ਰਹਿੰਦੇ ਨੇ, ਤੇ ਕਹਿੰਦੇ ਨੇ ਅਸੀਂ ਸ਼ੀਸ਼ ਮਹਿਲ 'ਚ ਰਹਿੰਦੇ ਆ। ਜੇ ਕਿਸੇ ਸਿੰਘ ਨੂੰ ਬੁਖਾਰ ਚੜ ਗਿਆ ਤੇ ਉਹਨਾਂ ਇਹ ਨਹੀਂ ਕਿਹਾ ਬੁਖਾਰ ਚੜ ਗਿਆ ਜੀ ਇਹਨੂੰ, ਕਹਿੰਦੇ ਧਰਮਰਾਜ ਦਾ ਪੁੱਤਰ ਇਹਦੀ ਸੇਵਾ ਕਰ ਰਿਹਾ। ਕਿੱਡਾ ਤਗੜਾ ਸ਼ਬਦ ਦੇਤਾ। ਇਹ ਨਹੀਂ ਕਿਹਾ ਵੀ ਹੁਣੇ ਮੰਜੇ ਤੇ ਪੈ ਗਿਆ ਜੀ, ਇਹਦੀ ਹਾਲਤ ਕਮਜ਼ੋਰ ਹੋ ਗਈ ਜੀ, ਹੁਣ ਇਹ ਨਹੀਂ ਬਚਦਾ, ਇਹ ਤੇ ਬੜਾ ਕਮਜ਼ੋਰ ਪੈ ਗਿਆ, ਜਿਵੇਂ ਅੱਜ ਅਸੀਂ ਕਹਿੰਦੇ ਆ। ਮੰਨ ਲਓ ਅਸੀਂ ਸ਼ਬਦਾਂ ਕਰਕੇ ਇਸ ਨੂੰ ਪਹਿਲਾਂ ਹੀ ਬੰਦੇ ਨੂੰ ਇੰਨਾ ਕਮਜ਼ੋਰ ਕਰ ਦਿੰਦੇ ਆ, ਜੇ ਉਹਨੇ ਬਚਣਾ ਵੀ ਹੈ ਤੇ ਉਹ ਤਾਂ ਵੀ ਨਾ ਬਚੇ। ਪਰ ਉਹ ਕਹਿੰਦੇ ਸੀ ਵੀ ਜੇ ਬੁਖਾਰ ਵੀ ਚੜਿਆ ਤੇ ਧਰਮਰਾਜ ਦਾ ਪੁੱਤਰ ਇਹਦੀ ਸੇਵਾ ਕਰ ਰਿਹਾ। ਕਿੱਡਾ ਤਗੜਾ ਸ਼ਬਦ। ਤੁਸੀਂ ਇਹ ਸਾਰੇ ਸ਼ਬਦ ਪੜ੍ਹੋਗੇ ਨਾ, ਭਾਈ ਕਾਹਨ ਸਿੰਘ ਨਾਭਾ ਜੀ ਨੇ ਸਾਰੇ ਸ਼ਬਦ ਇਕੱਠੇ ਕੀਤੇ ਨੇ। ਤੁਸੀਂ ਇੱਕ ਵਾਰੀ ਪੜ੍ਹਿਓ ਤੇ ਤੁਹਾਡਾ ਮਨੋਬਲ ਵੈਸੇ ਹੀ ਬੜਾ ਉੱਚਾ ਹੋ ਜਾਣਾ। ਤੇ ਜੇ ਤੁਸੀਂ ਕਦੇ ਆਪਣੀ ਜ਼ਿੰਦਗੀ 'ਚ ਵਰਤਣ ਲੱਗ ਪਏ, ਫਿਰ ਤੇ ਜੀਵਨ ਹੀ ਬਦਲ ਜਾਣਾ। ਫਿਰ ਤੇ ਛੋਟੇ ਛੋਟੇ ਦੁੱਖ ਡਰਾ ਹੀ ਨਹੀਂ ਸਕਣਗੇ, ਛੋਟੀਆਂ ਛੋਟੀਆਂ ਮੁਸ਼ਕਲਾਂ ਫਿਰ ਕੁਝ ਵਿਗਾੜ ਹੀ ਨਹੀਂ ਸਕਣਗੀਆਂ।